बड़े लात मारे नहीं साढ़े साला कोई भी नहीं। गरीबी एक अभिशाप है, ये गल टुकदी है जगत सिंह ते। पंजाब सरकार दे वलो बहुत सारिया स्कीमां चलाईयां जांदियां गरीबां दे लई कच्चे जिहड़े मकान हैगे आ उह पक्के कीते जांदे आ, होर भी सुविधावां दित्ती जांदियां, पेंशन भी दित्ती जांदी आ, लेकिन किते ना किते कुछ लोग इहो जिहे भी रह जांदे आ जिहड़े कि इन्हां स्कीमां तों वांझे रह जांदे आ। अनपढ़ता कह लईए जां जागरूकता की कमी कह लईए, तां इहो जिहा एक परिवार अज असीं तुहानूं मिलाण जा रहे हां जिस दा नाम है जगत सिंह। जगत सिंह दा परिवार, एक घरवाली ते दो बच्चे आ छोटे छोटे। और पहलां तुहानूं इह जगह असीं दिखाने आ जलालाबाद दे नाल पिंड ढाबा, इह ढाब घड़ियाल जिसनूं कहा जांदा है, ये सेम नाला है। और सेम नाले दे उपर एक झुग्गी दे विच रह रहा यह परिवार जिन दी असीं तस्वीरां तुहानूं दिखाण जा रहे हां। झुग्गी बना के ये परिवार जिहड़ा हैगा इत्थे अपना गुजर बसर कर रहा है। तां परिवार दे हालात जिहड़े है वह किस तरह के नाल इस तरह इत्थे तक आए कि इन्हां नूं पिंड तों बाहर एक झुग्गी दे विच रहना पिया, हालात इन्ने जिहड़े है वह बद तों बदतर किद्दां हो गए, ये असीं जानने की कोशिश करांगे, जगत सिंह नाल गल करांगे। पर पहलां असीं जिहड़ा हैगा तुहानूं तस्वीरां भी दिखाउणियां चाहवांगे इस घर दीआं। घर की कहीए, इहनूं असीं एक झुग्गी कह सकदे हां। तरपाला हैगियां, तरपाला दे नाल एक जिहड़ा हैगा सिर ते छत बनाई हुई है, तां बिल्कुल जिथे सर्दी दा मौसम चल रहा और इस मौसम दे विच असीं अपने घरां दे विच रजाइयां दे विच हीटर ला के बहिंदे हां, उत्थे ही एक परिवार जिहड़ा हैगा खुले असमान हेठां सिर्फ इस मोम जामे दे नाल ही जिहड़ा कि अपना गुजर बसर कर रहा है। और अंदर दीआं तस्वीरां मैं अपने सहयोगी नूं कहांगा दिखाणगे अंदर दे हालात किस तरह दे है। इह झुग्गी है तां इस दे विच परिवार रह रहा, तुसीं देख सकते हैं हालात जिहड़े है किस तरह के हैगे है। बद तों बदतर हालातों के विच इह परिवार रहण दे लई मजबूर है। और पिंड दे बाहर वार जिथे कि पानी, गंदा पानी जिहड़ा सेम नाला हैगा उस दे उपर यह परिवार रह रहा, जिथे कि आम इंसान जिथों लंघना भी जिहड़ा हैगा वह पसंद नहीं करता, तो उत्थे यह परिवार जिहड़ा हैगा रहण दे लई मजबूर हैगा। परिवार नाल भी गल करांगे, जानने की कोशिश करते हैं कि कहना है इन्हां दा, हालात जिहड़े है वह इस तरह नाल किद्दां होए, की कारण सीगा। जगत सिंह साडे नाल मौजूद ने, और जेकर गल कीती जावे तो जगत सिंह दा परिवार भी मौजूद है। सत श्री अकाल भैन जी। भैन जी की नाम है तुहाडा? स्वर्णा राणी। किद्दां इह हालात किद्दां होए तुहाडे? बड़े हालात माड़े ने साढ़े, साडा कोई भी नहींगा। हालात वाकई जिदा मैं तुहानूं दस्या कि हालात बहुत ज़्यादा माड़े है, तुसीं दिल ना हौला करो, तुसीं असीं तुहाडी मदद लई इत्थे आए हाँ। बड़े हालात माड़े ने साडे, साडा कोई भी नहींगा। साडे तां पानी पैंदे, मेरा बंदा भी बस कमांदा, इत रोटी अही रोटी तू भी कई वारी अज तो जावीदा। देख सकते हो तुसीं छोटे छोटे बच्चे आ, वह भी रोंदे करलांदे हुए दिखाई दे रहे हैं। तो हालात वाकई ही बद तों बदतर हैगे है। जगत सिंह परिवार का मुखिया हैगा, उस दे नाल गलबात करते हैं। जगत सिंह, हालात इत्थे किन्ने चिर तों रह रहे हो? इत्थे 8 महीने हो गए जी मैनूं आए नूं। पिछे सरकारी थां रहिंदे खुंदरताड़, तो उत्थे सरपंच साहब कहिंदे तुसीं थां छड्डो, सानूं खाली करके दिओ जी। हाँ जी, वह कमरे उवें पए ने, खाली कर दित्ते ने। असीं इत्थे आ के जिहड़ा साडा कोल माड़ा मोटा समान हैगा इह लै इत्थे, वह भी साडा मीह नाल गुल हो गया सारा। दिहाड़ी जाना, शहर टुरदा जाना, कदे लगदी कदे नहीं लगदी, बच्चे की पढ़ाई भी नहीं मैथ कराई पी जाती।
ਬਹੁਤ ਤੰਗ ਹੈਗਾ, ਜੇ ਕੋਈ ਮਦਦ ਕਰ ਦੇ ਨਾ ਦੀ ਮਿਹਰਬਾਨੀ। ਮੈਂ ਥੋੜ੍ਹਾ ਜਿਹਾ ਤੁਹਾਡੇ ਕੋਲ ਜਾਣਨਾ ਚਾਹਾਂਗਾ, ਕੋਈ ਸਰਕਾਰੀ ਮਦਦ ਨਹੀਂ ਮਿਲਦੀ ਤੁਹਾਨੂੰ, ਕੋਈ ਪੈਨਸ਼ਨ ਜਾਂ ਪਿੰਡ ਦੇ ਸਰਪੰਚ ਵੱਲੋਂ ਤੁਹਾਡੀ ਕੋਈ ਮਦਦ ਕੀਤੀ? ਇਹਦੇ ਸਾਡੀ ਜਾਣ ਪਛਾਣ ਹੈ ਨਹੀਂ, ਸਰਪੰਚ ਨਾਲ ਅਸੀਂ ਨਵੇਂ ਆਏ ਹਾਂ, ਉਹ ਹਨ ਪਰ ਇਕੱਲੇ ਇੱਥੇ 8 ਮਹੀਨੇ ਹੋ ਗਏ ਨੇ ਸਾਨੂੰ ਆਏ ਨੂੰ, ਨਾ ਕੋਈ ਜਾਣ ਪਛਾਣ ਪਿੰਡ 'ਚ, ਨਾ ਆਵੇ ਕਿਹਨੂੰ ਅਸੀਂ ਆਖੀਏ ਕਿਹਨੂੰ ਨਾ ਕਰੀਏ, ਤਾਂ ਸੇਵਨ ਜਾ ਕੇ ਬੈਠੇ ਹਾਂ ਅਸੀਂ। ਇਕੱਲੀ ਪਿਰਸਣ ਸਾਡੀ ਆਉਂਦੀ ਬਸ, ਉਹਦੇ ਨਾਲ ਮਾੜਾ ਮੋਟਾ ਗੁਜ਼ਾਰਾ ਹੁੰਦਾ ਸਾਡਾ, ਕਦੇ ਵੀ ਝਾੜੀ ਲੱਗਦੀ ਨਹੀਂ, ਕਦੇ ਖੰਡ ਚਾਹ ਮੁੱਕਦੀ, ਮਸੀ ਆਉਂਦੀ ਬਸ। ਹਾਂਜੀ, ਅੱਛਾ ਬੱਚੇ ਪੜ੍ਹਦੇ ਆ ਤੁਹਾਡੇ ਸਕੂਲ? ਜਾਂਦੇ ਬੱਚੇ ਜਾਂਦੇ ਨੇ, ਮਾਸਟਰੀ ਪੜ੍ਹਾਉਂਦੇ ਨੇ, ਮਾਸਟਰੀ ਕਿਤਾਬਾਂ ਲੈ ਦਿੰਦੇ ਨੇ ਸਾਨੂੰ, ਕਦੇ ਕਦੇ ਉਹਨਾਂ ਨੇ ਮੰਤਰ ਲੱਗ ਕੀਤਾ ਵੀ ਬੱਚੇ ਨੂੰ ਪੜ੍ਹਾਉਣਾ ਸ਼ੁਰੂ ਕਰੋ, ਵੀ ਸਾਡੇ ਬੱਚੇ ਮੰਤਰ ਲਏਗਾ ਸਾਡਾ ਜੀ ਤੁਸੀਂ, ਉਹਨਾਂ ਦੇ ਕੋਈ ਗਾਹ ਨਹੀਂ, ਤੁਹਾਨੂੰ ਮਾੜਾ ਮੋਟਾ ਸਹਾਇਤਾ ਕਰਾਈ ਰੱਖਾਂਗੇ, ਜੇ ਤੁਹਾਡੇ ਕੋਈ ਬਾਣ ਜਾਂ ਕਾਪੀ ਲੈ ਜਾਂਦੇ ਫਿਰ ਅਸੀਂ ਦਿੱਤੀ ਰੱਖਾਂਗੇ। ਇੱਕ ਪਾਸੇ ਜਿੱਥੇ ਅਸੀਂ ਲਗਜ਼ਰੀ ਦੇ ਵਿੱਚ ਰਹਿੰਦੇ ਹਾਂ, ਅਸੀਂ ਸਹੂਲਤਾਂ ਜਿਹੜੀਆਂ ਉਹਨਾਂ ਦਾ ਆਨੰਦ ਮਾਣਦੇ ਹਾਂ, ਉੱਥੇ ਪਰਿਵਾਰ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੂੰ ਦੇਖਿਆ ਨਹੀਂ ਜਾ ਸਕਦਾ ਕਿੰਨਾ ਬੁਰੇ ਹਾਲਾਤ ਜਿਹੜੇ ਆ ਉਹਨਾਂ ਦੇ ਵਿੱਚ ਰਹਿ ਰਹੇ ਆ। ਬੇਟੇ ਕੀ ਨਾਂ ਤੁਹਾਡਾ? ਜੀਨੂ। ਪੜ੍ਹਦੇ ਹੋ? ਹਾਂਜੀ, ਪੰਜਵੀਂ ਚ। ਵਧੀਆ। ਗਰੀਬ ਬੰਦਾ ਸਾਡੀ ਕੋਈ ਵੀ ਨਹੀਂ ਸੁਣਦਾ, ਗਰੀਬਾਂ ਦੀ ਕੋਈ ਵੀ ਨਹੀਂ ਸੁਣਦਾ। ਹਾਂਜੀ, ਠੰਡ ਚੱਲਦੀ ਪਈ ਹੈ, ਤੁਹਾਡੇ ਕੋਲ ਕੱਪੜੇ ਹੈ ਨਹੀਂ ਗਰਮ ਪਾਉਣ ਨੂੰ? ਨਹੀਂ। ਤੁਹਾਡਾ ਕੀ ਨਾਮ ਹੈ ਜੀ? ਲਵਲੀ। ਲਵਲੀ, ਕਿਹੜੀ ਕਲਾਸ 'ਚ ਪੜ੍ਹਦੇ ਜੀ? ਪੰਜਵੀਂ। ਪੰਜਵੀਂ ਕਲਾਸ 'ਚ ਪੜ੍ਹਦੇ? ਹਾਂਜੀ। ਕਿਤਾਬਾਂ ਕਾਪੀਆਂ ਕੌਣ ਲੈ ਕੇ ਦਿੰਦਾ ਜੀ? ਮਾਸਟਰ। ਮਾਸਟਰ ਲੈ ਕੇ ਦਿੰਦਾ। ਤੁਹਾਨੂੰ ਕਿਤਾਬਾਂ ਕਾਪੀਆਂ ਕੌਣ ਲੈ ਕੇ ਦਿੰਦਾ ਜੀ? ਸਰ। ਸਰ ਲੈ ਕੇ ਦਿੰਦਾ? ਹਾਂਜੀ। ਇੱਕ ਵਾਰੀ ਮੈਂ ਸਹਿਯੋਗੀ ਨੂੰ ਕਹਾਂਗਾ ਦਿਖਾਉਣ ਕਿੰਨੀ ਠੰਡ ਹੈ, ਔਰ ਬੱਚੇ ਜਿਹੜੇ ਹੈ ਉਹਨਾਂ ਦੇ ਕੋਲ ਜਰਾਬਾ ਬੂਟ ਤੱਕ ਨਹੀਂ ਹੈਗੇ, ਤਾਂ ਬਿਲਕੁਲ ਹਾਲਾਤ ਜਿਹੜੇ ਹੈ ਉਹ ਬਾਤੋਂ ਬੱਤਰ ਹੈ। ਇੱਕ ਝੁੱਗੀ ਹੈ, ਚੁੱਲ੍ਹਾ ਤੁਹਾਨੂੰ ਦਿਖਾਉਂਦੇ ਹਾਂ ਇਸ ਘਰ ਦਾ, ਜਿੱਥੇ ਇਹ ਪਰਿਵਾਰ ਜਿਹੜਾ ਹੈਗਾ ਰਾਸ਼ਨ ਰੋਟੀ ਪਾਣੀ ਦਾ ਜਿਹੜਾ ਕੀ ਹੈ ਬਣਾਉਂਦਾ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਕਿਸੇ ਵੇਲੇ ਰੋਟੀ ਬਣਦੀ ਹੈ ਤਾਂ ਕਿਸੇ ਵੇਲੇ ਇਹ ਭੁੱਖੇ ਵੀ ਸੌਂ ਜਾਂਦੇ ਹੈ। ਜਾਣਾਂਗੇ ਜਗਤ ਸਿੰਘ ਨਾਲ ਹੀ ਦੁਬਾਰੇ ਗੱਲਬਾਤ ਕਰਦੇ ਹਾਂ। ਜਗਤ ਸਿੰਘ, ਇਹ ਹਾਲਾਤ ਜਿਹੜੇ ਆ ਸ਼ੁਰੂ ਤੋਂ ਹੀ ਤੁਹਾਡੇ ਇੱਦਾਂ ਸੀ ਜਾਂ ਬਾਅਦ 'ਚ ਹੋਏ? ਸ਼ੁਰੂ ਤੋਂ ਲਾਤ ਜੀ। ਕਿਤੇ ਰਿਸ਼ਤੇਦਾਰ ਜਾਣਾ ਵੀ ਟੁੱਟਦੇ ਜਾਵੇ, ਇਹਦਾ ਇੰਨਾ ਹੜੁਕਰਾ ਹੋਵੇ, ਇੰਨਾ ਪਹਾੜਾ ਹੋਵੇ, ਕੁਛ ਟੁੱਟਦਾ ਜਾਣਾ, ਕਿਤੇ ਜਾਣਾ ਤਾਂ ਉਹ ਤਾਂ ਤੁਸੀਂ ਦੱਸ ਤਾਂ ਤੁਰਦੇ ਜਾਂਦੇ ਹੋ, ਤੁਹਾਡੇ ਕੋਲ ਕਿਰਾਇਆ ਭਾੜਾ ਨਹੀਂ ਹੁੰਦਾ। ਮੈਂ ਇਹ ਪੁੱਛਦਾ ਰਿਸ਼ਤੇਦਾਰਾਂ ਨੇ ਕੋਈ ਮਦਦ ਨਹੀਂ ਕੀਤੀ ਅੱਜ ਤੱਕ? ਕਿਸੇ ਨੇ ਕੀਤੀ ਮਦਦ ਸਾਡੇ ਰਿਸ਼ਤੇਦਾਰਾਂ ਨੇ? ਕੋਈ ਉਹ ਵੀ ਮਾੜੇ ਕਾਰ ਹੈਗੇ ਨੇ, ਉਹ ਕਿਹੜੇ ਸ਼ਾਹੂਕਾਰ ਵਿਚਾੜੀ ਦਾ ਪਕਾਰ ਅਤੇ ਮਿਹਨਤ ਕਰਦੇ ਖਾਂਦੇ ਨੇ, ਨਾ ਉਹ ਸਾਡੇ ਮਨ ਕਦੇ ਆਏ ਨਾ ਗਏ, ਅਸੀਂ ਕਦੇ ਗਏ ਕਦੇ ਵਿੱਚ, ਭਾਵੇਂ ਕੋਈ ਮਰਗ ਸ਼ਰ ਗੁਆਏ ਦੇ ਜਾਣਾ ਪੈਂਦਾ ਹੁੰਦਾ, ਫਿਰ ਮਾਰੀ ਦੀ ਮਜਬੂਰੀ ਤੌਰ 'ਤੇ ਜਾਵੇ, ਕਦੇ ਉਹ ਸੰਸਕਾਰ ਪਹੁੰਚੀ ਤਾਂ ਕਦੇ ਨਹੀਂ ਪਹੁੰਚੀਦਾ, ਸੰਸਕਾਰ ਹੋ ਜਾਂਦੇ ਨੇ, ਫਿਰ ਰਾਹ 'ਚ ਵੀ ਕਈ ਵਿਹਾਟ ਆਵੇ ਤਾਂ ਵੀ ਸੰਸਕਾਰ ਦਾ ਵਗਣ ਜ਼ਰੀਏ ਕਰਾਉਣ ਪਈ ਸਾਨੂੰ, ਬੱਚੇ ਵੀ ਨਿੱਕੇ ਨੇ ਇਕੱਲੇ ਛੱਡ ਕੇ ਆਏ ਹਾਂ। ਹਾਂਜੀ। ਇੰਨੀ ਠੰਡ ਦੇ ਵਿੱਚ ਫਿਰ ਇੱਥੇ ਕਿੱਦਾਂ ਰਾਤ ਕਿਵੇਂ ਗੁਜ਼ਰਦੀ ਹੈ? ਬੱਚੇ ਆ ਛੋਟੇ ਛੋਟੇ, ਕੀ ਠੰਡ ਨਹੀਂ ਲੱਗਦੀ ਇਹਨਾਂ ਨੂੰ? ਪਾਲਾ ਨਹੀਂ ਲੱਗਦਾ? ਲੱਗਦਾ ਹੈ ਪਾਲਾ, ਪਾਲਾ ਕਿਉਂ ਨਹੀਂ ਲੱਗਦਾ? ਤੁਸੀਂ ਤੁਸੀਂ ਇਹ ਪਿੰਡ ਦੇ ਬਾਹਰ ਇੱਥੇ 8 ਮਹੀਨਿਆਂ ਤੋਂ ਰਹਿ ਰਹੇ ਹੋ, ਤੁਸੀਂ ਪਿੰਡ ਵਾਸੀਆਂ ਨੂੰ ਜਾ ਕੇ ਜਾਂ ਪਿੰਡ ਦੇ ਸਰਪੰਚ ਨਾਲ ਕੋਈ ਗੱਲ ਕੀਤੀ ਕਿ ਤੁਹਾਡੀ ਕੋਈ ਮਦਦ ਕੀਤੀ ਜਾਵੇ? ਨਾ, ਕੋਈ ਮਦਦ ਨਹੀਂ, ਸਾਡੀ ਸਰਪੰਚ ਨਾਲ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ। ਪਿੰਡ ਵਿੱਚੋਂ ਕੋਈ ਤੁਹਾਨੂੰ ਪੁੱਛਣ ਵੀ ਨਹੀਂ? ਨਹੀਂ, ਪਿੰਡ ਵਿੱਚੋਂ ਕੋਈ ਤੁਹਾਨੂੰ ਪੁੱਛਣ ਵੀ ਨਹੀਂ ਆਇਆ ਵੀ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ, ਕਿੱਥੋਂ ਆਏ ਹੋ, ਕਿੱਦਾਂ ਰਹਿ ਰਹੇ ਹੋ? ਨਾ, ਪੁੱਛਣ ਕੋਈ ਵੀ ਨਹੀਂ ਆਇਆ। ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ, ਕੀ ਕਰਦੇ ਹੋ? ਸਾਡਾ ਥਾਂ ਮਕਾਨ ਪੈ ਜਾਵਣ, ਅਸੀਂ ਸਾਡੇ ਸਰਕਾਰ ਵੱਲ ਥਾਂ ਮਿਲ ਜਾਵੇ, ਸਾਨੂੰ ਥਾਂ ਮਕਾਨ ਪੈ ਜਾਣ, ਬਸ ਬੱਚਿਆਂ ਦੀ ਬਸ ਇੰਨੀ ਮਿਹਰਬਾਨੀ ਨਾ ਦੀ ਜਿਹੜਾ ਮਦਦ ਕੋਈ ਕਰੇ ਤਾਂ। ਹਾਂ, ਬੱਚਿਆਂ ਦੇ ਕੋਈ ਕੱਪੜੇ ਕੁਪੜੇ ਲੈ ਲਈਏ, ਕੁਛ ਪਾ ਲਈ ਪੱਲੇ, ਸਕੂਲ ਬੱਚੇ ਜਾਣ ਲੱਗ ਪੈਣ, ਸਹੀ ਸਲਾਮਤ ਪੜ੍ਹਨ, ਸਹੀ ਬੱਚੇ ਜਿਵੇਂ ਮੰਨ ਲਏ ਪੜ੍ਹਦੇ ਆ ਬੱਚੇ ਹਰ ਕੰਮ ਘਰਾਂ ਦੇ, ਉਸ ਤਰ੍ਹਾਂ ਦੇਖ ਸਕਦੇ ਆ ਪਰਿਵਾਰ ਦੇ ਜਿੰਨੇ ਮੈਂਬਰ ਆ ਸਾਰਿਆਂ ਦੀ ਅੱਖਾਂ 'ਚ ਪਾਣੀ ਹੈ। ਇਹ ਦੁੱਖ ਜਿਹੜਾ ਹੈਗਾ ਇਹ ਗਰੀਬੀ ਦਾ ਹੈ, ਗਰੀਬੀ ਇੱਕ ਅਭਿਸ਼ਾਪ ਹੈ, ਐਵੇਂ ਨਹੀਂ ਕਿਹਾ ਜਾਂਦਾ, ਅਸਲ ਦੇ ਵਿੱਚ ਗਰੀਬੀ ਕੀ ਹੁੰਦੀ ਹੈ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦੇ ਨਾਲ ਪਰਿਵਾਰ ਜਿਹੜਾ ਹੈਗਾ ਗੁਜ਼ਾਰਾ ਕਰ ਰਿਹਾ। ਅਸੀਂ ਜਿੱਥੇ ਸਰਦੀ ਹੈ ਔਰ ਸਰਦੀ ਦੇ ਵਿੱਚ ਅਸੀਂ ਹਰੇਕ ਤਰ੍ਹਾਂ ਦੀਆਂ ਸਹੂਲਤਾਂ ਮੰਨਦੇ ਹਾਂ, ਅਸੀਂ ਹੀਟਰ ਠੰਡ ਦੇ ਵਿੱਚ ਹੀਟਰ ਦੀ ਵਰਤੋਂ ਕਰਦੇ ਹਾਂ, ਉੱਥੇ ਹੀ ਇਹ ਪਰਿਵਾਰ ਛੱਤ ਦੇ ਥੱਲੇ ਰਹਿ ਰਿਹਾ ਤਾਂ ਕਿੱਥੇ। ਇੱਕ ਪਾਸੇ ਗੱਲਾਂ ਜਿਹੜੀਆਂ ਹੈਗੀਆਂ ਉਹ ਡਿਜੀਟਲ ਇੰਡੀਆ ਦੀਆਂ ਹੁੰਦੀਆਂ, ਤਾਂ ਦੂਜੇ ਪਾਸੇ ਜ਼ਮੀਨੀ ਹਕੀਕਤ ਤੁਸੀਂ ਦੇਖ ਰਹੇ ਹੋ, ਜ਼ਮੀਨ 'ਤੇ ਹਾਲਾਤ ਕਿੱਦਾਂ ਦੇ ਹੈਗੇ ਆ। ਤਾਂ ਇਹ ਪਰਿਵਾਰ ਹੈ ਜਲਾਲਾਬਾਦ ਦੇ,
पिंड ढाबा तो बाहर वार जिहड़ी सेम नाली आ उस दे उपर ये परिवार बैठा होया है। तो बिल्कुल जगत सिंह इस शख्स का नाम है जिसके हालात जिहड़े आ बात तो बदतर है। तो सरकार नू अते समाज सेवियां जिहड़ी की है इस दे वल्लों अपील की जाती है कि हो सके तो इस परिवार की आर्थिक मदद की जा सके ताकि ये भी साढ़े तुहाडे वांगू आम जिंदगी दे विच गुजर बसर अपना कर सकन। जलालाबाद तो अरविंदर तनेजा, लिविंग इन ए न्यूज़ पंजाब।